ਸਤਿ ਸ਼੍ਰੀ ਅਕਾਲ, ਮੇਰਾ ਨਾਮ ਵਿਪੁਲ ਉਜਵਲ ਹੈ ਅਤੇ ਮੈਂ ਸਟੇਟ ਕੋਵਿਡ ਕੰਟਰੋਲ ਰੂਮ ਦਾ ਮੈਂਬਰ ਹਾਂ। ਕੋਰੋਨਾ ਵਾਇਰਸ ਸਥਿਤੀ ਬਾਰੇ ਅਪਡੇਟ ਕਰਨ ਦਾ ਅੱਜ ਪੰਜਵਾਂ ਦਿਨ ਹੈ। WHO ਵੱਲੋਂ ਦੱਸਿਆ ਗਿਆ ਹੈ ਕਿ ਇਹ ਬਿਮਾਰੀ ਹੁਣ ਕੁੱਲ 196 ਮੁਲਕਾਂ 'ਚ ਜਾ ਚੁੱਕੀ ਹੈ। ਪੂਰੇ ਵਿਸ਼ਵ ਵਿੱਚ 461,972 ਲੋਕਾਂ ਨੂੰ ਸੰਕ੍ਰਮਿਤ ਕਰ ਚੁੱਕੀ ਹੈ ਅਤੇ 20,834 ਮੌਤਾਂ ਦਾ ਕਾਰਨ ਬਣੀ ਹੈ। ਭਾਰਤ ਲਈ ਇਹ ਸੰਖਿਆ ਸੰਕ੍ਰਮਿਤ ਵਿਅਕਤੀਆਂ ਦੀ 649 ਅਤੇ ਡੈਥ ਕੇਸਿਸ 17। ਵਾਇਰਸ ਨੂੰ ਫੈਲਣ ਤੋਂ ਰੋਕਣ ਲਈ ਪੰਜਾਬ ਨੇ ਇਸ ਬਿਮਾਰੀ ਲਈ ਆਪਣੇ ਪ੍ਰਬੰਧਾਂ ਨੂੰ ਹੋਰ ਮਜ਼ਬੂਤ ਕੀਤਾ ਹੈ। ਵੱਖਰੀ ਵੱਖਰੀ ਏਜੰਸੀਆਂ ਤੋਂ ਪ੍ਰਾਪਤ ਆਂਕੜਿਆਂ ਮੁਤਾਬਿਕ ਜਿਹੜੇ ਵਿਅਕਤੀ ਬਾਹਰ ਦੇ ਮੁਲਕਾਂ ਤੋਂ ਪੰਜਾਬ 'ਚ ਆਏ ਸੀਗੇ ਉਹਨਾਂ ਦੇ ਆਂਕੜਿਆਂ ਨੂੰ ਫੀਲਡ 'ਚ ਭੇਜਿਆ ਗਿਆ ਅਤੇ ਡਿਪਟੀ ਕਮਿਸ਼ਨਰ ਸਾਹਿਬ ਤੋਂ ਇਹਦਾ ਵੈਰੀਫਿਕੇਸ਼ਨ ਕਰਵਾਇਆ ਗਿਆ। ਡੁਪਲੀਕੇਟ ਐਂਟਰੀਆਂ ਨੂੰ ਡਿਲੀਟ ਕਰਨ ਤੋਂ ਬਾਅਦ ਇਹ ਗਿਣਤੀ 55,000 ਪਾਈ ਗਈ। ਪੰਜਾਬ 'ਚ ਇਸ ਵੇਲੇ ਲਗਭਗ 40,000 ਲੋਕ ਏਕਾਂਤਵਾਸ 'ਚ ਹਨ, ਜਿਹਦੇ 'ਚ 25,000 ਲੋਕ ਉਹ ਨੇ ਜਿਹੜੇ ਬਾਹਰ ਦੇ ਮੁਲਕਾਂ ਤੋਂ ਪੰਜਾਬ 'ਚ ਆਏ ਹਨ। ਪੰਜਾਬ ਵੱਲੋਂ ਕੁੱਲ 799 ਸੈਂਪਲ ਟੈਸਟ ਲਈ ਭੇਜੇ ਗਏ ਹਨ, ਉਹਦੇ 'ਚ 480 ਸੈਂਪਲ ਨੈਗੇਟਿਵ ਆਏ ਹਨ। ਪੋਜ਼ਿਟਿਵ ਆਏ ਕੇਸਾਂ ਦੀ ਕੁੱਲ ਗਿਣਤੀ 38 ਹੈ। ਇੱਥੇ ਇਹ ਗੱਲ ਸਾਰਿਆਂ ਨੂੰ ਮੈਨੂੰ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਕੋਵਿਡ-19 ਦਾ ਇੱਕ ਮਰੀਜ਼ ਠੀਕ ਹੋ ਗਿਆ ਹੈ। ਕੋਵਿਡ ਨੂੰ ਫੈਲਣ ਤੋਂ ਰੋਕਣ ਲਈ ਵੱਖਰੇ ਵੱਖਰੇ ਕਦਮ ਪੰਜਾਬ ਸਰਕਾਰ ਵੱਲੋਂ ਚੁੱਕੇ ਜਾ ਰਹੇ ਹਨ, ਜਿਨ੍ਹਾਂ 'ਚ ਸਭ ਤੋਂ ਮਹੱਤਵਪੂਰਨ 2 ਹੈਲਪਲਾਈਨਾਂ ਦੀ ਸਥਾਪਨਾ ਹੈ। ਪਹਿਲੀ ਹੈਲਪਲਾਈਨ 104 ਜਿਹੜੀ ਮੈਡੀਕਲ ਮਾਮਲਿਆਂ ਦੇ ਲਈ ਜਾਣਕਾਰੀ ਲੈਣ ਲਈ ਚਾਲੂ ਕੀਤੀ ਗਈ ਹੈ, ਅਤੇ ਦੂਜੀ ਹੈਲਪਲਾਈਨ 112 ਜਿੱਥੇ ਤੁਸੀਂ ਕਰਫਿਊ ਅਤੇ ਆਮ ਕਿਰਿਆਣੇ ਅਤੇ ਹੋਰ ਜ਼ਰੂਰੀ ਵਸਤੂਆਂ ਦੇ ਲਈ ਜਾਣਕਾਰੀ ਲੈਣ ਦੇ ਲਈ ਫੋਨ ਕਰ ਸਕਦੇ ਹੋ। ਇਹ ਦੋਨੋਂ ਹੀ ਹੈਲਪਲਾਈਨਾਂ ਦਿਨ ਰਾਤ ਕੰਮ ਕਰ ਰਹੀ ਹੈ। ਇੱਕ ਦਿਨ 'ਚ ਲਗਭਗ 2500 ਕਾਲਾਂ ਇਹਨਾਂ ਹੈਲਪਲਾਈਨਾਂ 'ਤੇ ਸਾਨੂੰ ਪ੍ਰਾਪਤ ਹੁੰਦੀ ਹੈ, ਜਿਨ੍ਹਾਂ ਦਾ ਸਮੇਂ ਸਿਰ ਕੁਸ਼ਲਤਾਪੂਰਵਕ ਨਿਪਟਾਰਾ ਕੀਤਾ ਜਾ ਰਿਹਾ ਹੈ। ਕੋਵਿਡ ਲਈ ਪੂਰੇ ਸੂਬੇ 'ਚ 5 ਹਸਪਤਾਲਾਂ ਦੀ ਪਛਾਣ ਕੀਤੀ ਗਈ ਹੈ, ਜੋ ਇਸ ਪ੍ਰਕਾਰ ਹਨ। ਪਹਿਲਾ ਰਾਜਿੰਦਰ ਹਸਪਤਾਲ ਪਟਿਆਲਾ, ਦੂਜਾ ਸਿਵਲ ਹਸਪਤਾਲ ਜਲੰਧਰ, ਤੀਸਰਾ ਗਿਆਨ ਸਾਗਰ ਮੈਡੀਕਲ ਕਾਲਜ ਅਤੇ ਹਸਪਤਾਲ ਬਨੂੜ, ਚੌਥਾ ਜ਼ਿਲ੍ਹਾ ਹਸਪਤਾਲ SBS ਨਗਰ ਅਤੇ ਪੰਜਵਾਂ ਐਡਵਾਂਸ ਕੈਂਸਰ ਕੇਅਰ ਸੈਂਟਰ ਬਠਿੰਡਾ। ਡਾਕਟਰ ਗਗਨਦੀਪ ਸਿੰਘ ਗਰੋਵਰ ਨੂੰ ਨੋਡਲ ਅਧਿਕਾਰੀ ਨਿਯੁਕਤ ਕੀਤਾ ਗਿਆ ਹੈ। ਕੋਵਿਡ-19 ਦੇ ਟੈਸਟਾਂ ਦੇ ਲਈ 3 ਲੈਬਾਂ ਦੀ ਸਥਾਪਨਾ ਕੀਤੀ ਗਈ ਹੈ, PGIMER ਚੰਡੀਗੜ੍ਹ, GMC ਪਟਿਆਲਾ ਅਤੇ GMC ਅੰਮ੍ਰਿਤਸਰ। ਇਹਨਾਂ ਲੈਬਾਂ ਦੀ ਕੁੱਲ ਸਮਰੱਥਾ ਲਗਭਗ 300 ਟੈਸਟ ਪ੍ਰਤੀ ਦਿਨ ਦੀ ਹੈ। ਕੋਵਿਡ ਨੂੰ ਨਜਿੱਠਣ ਲਈ ਸਾਡੇ ਪ੍ਰਬੰਧਾਂ ਲਈ ਸਰਕਾਰੀ ਹਸਪਤਾਲਾਂ ਵਿੱਚ ਏਕਾਂਤਵਾਸ ਲਈ 16,905 ਬੈੱਡ ਉਪਲਬਧ ਹਨ। 28 ਸਰਕਾਰੀ ਹਸਪਤਾਲਾਂ ਵਿੱਚ 3,000 ਆਈਸੋਲੇਸ਼ਨ ਬੈੱਡ ਉਪਲਬਧ ਹਨ। ਸਰਕਾਰੀ ਅਤੇ ਪ੍ਰਾਈਵੇਟ ਫੈਸਿਲਿਟੀਜ਼ ਮਿਲਾ ਕੇ ਕੁੱਲ 575 ICU ਬੈੱਡ ਉਪਲਬਧ ਹਨ, ਅਤੇ ਸਰਕਾਰੀ ਅਤੇ ਪ੍ਰਾਈਵੇਟ ਫੈਸਿਲਿਟੀਜ਼ ਨੂੰ ਮਿਲਾ ਕੇ ਕੁੱਲ 332 ਵੈਂਟੀਲੇਟਰ ਉਪਲਬਧ ਹਨ। ਪੂਰੇ ਪੰਜਾਬ 'ਚ ਸਾਰੇ ਜ਼ਿਲ੍ਹਿਆਂ 'ਚ ਕਰਫਿਊ ਲੱਗਿਆ ਹੋਇਆ ਹੈ। ਕਰਫਿਊ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ਼ ਕੁੱਲ 357 FIR ਦਰਜ ਕੀਤੀ ਗਈ ਹੈ ਅਤੇ 635 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸੇ ਦੌਰਾਨ ਕੁੱਲ 45 ਵਾਹਨਾਂ ਦੇ ਚਲਾਨ ਕਰਫਿਊ ਦੀ ਉਲੰਘਣਾ ਦੇ ਲਈ ਕੱਟੇ ਗਏ ਹਨ। ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਆਮ ਲੋਕਾਂ ਦੀ ਸਹੂਲਤ ਅਤੇ ਲੋਕਡਾਊਨ ਦੇ ਚਲਦੇ ਉਹਨਾਂ ਨੂੰ ਆ ਰਹੀ ਔਂਕੜਾਂ ਨੂੰ ਦੇਖਦੇ ਹੋਏ ਖੁਰਾਕ ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਵਿਭਾਗ ਪੰਜਾਬ ਨੂੰ ਹਿਦਾਇਤ ਦਿੱਤੀ ਗਈ ਹੈ ਅਤੇ 10 ਕਿਲੋ ਆਟੇ ਦਾ ਪੈਕੇਟ ਰਾਜ ਦੇ ਦਿਹਾੜੀਦਾਰ ਅਤੇ ਅਸੰਗਠਿਤ ਮਜ਼ਦੂਰਾਂ ਨੂੰ ਅਤੇ 2,01,000 ਕਿਲੋ ਖੰਡ ਦੇ ਪੈਕੇਟ ਪੰਜਾਬ ਦੇ ਗਰੀਬਾਂ ਨੂੰ ਵੰਡਣ ਦਾ ਹੁਕਮ ਜਾਰੀ ਕੀਤਾ ਜਾ ਚੁੱਕਿਆ ਹੈ। ਮੌਜੂਦਾ ਸਥਿਤੀ 'ਚ ਆਰਥਿਕ ਤੌਰ 'ਤੇ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਪੰਜਾਬ 'ਚ ਮੁੱਖ ਮੰਤਰੀ ਕੋਵਿਡ ਰਾਹਤ ਫੰਡ ਦੀ ਸਥਾਪਨਾ ਕੀਤੀ ਗਈ ਹੈ, ਜਿਸ 'ਚ ਖੁੱਲ੍ਹ ਦਿਲੀ ਨਾਲ ਸਹਿਯੋਗ ਦੀ ਮੈਂ ਆਪ ਜੀ ਸਾਰਿਆਂ ਨੂੰ ਅਪੀਲ ਕਰਦਾ ਹਾਂ।
जिहड़े लोग पंजाब बिल्डिंग अते होर निर्माण कर्मचारी भलाई बोर्ड कोल रजिस्टर होए हन उन्हां नूं 3000 रुपए प्रति महीना की सहायता दी जाएगी। यह सहायता सीधी उन्हां दे खात्यां ते जमा करवा दी जाएगी। पंजाब सरकार इस मुश्किल घड़ी विच समूह पंजाबियों दीआं मुश्किलां तों चंगी तरह जाणू है अते पूरी तरह लोगों की मदद करन लई वचनबद्ध है। करोना दे विरुद्ध इस जंग विच डटन वाले सरकारी अते गैर सरकारी कर्मचारियों अते सहयोगियों का मैं तहे दिलों तो धन्यवाद करदा हाँ अते पंजाब सरकार वल्लों भी उन्हां नूं धन्यवाद देंदा हाँ। धन्यवाद।